9 साल की छोटी बच्ची नाल जबर जनाह होया। बड़े बड़े टीवी चैनल ने, चाहे वह बड़े बड़े अखबार ने, सब दे अगे हाथ जोड़ के बेनती कर लिया, किसी ने केस नहीं चुकया। ये बेबस बाप सिर्फ गर्दन के थले लाश बनया पाया, इस बाप ने बच्चे नाल जबर जनाह होया। साडा यह काम नहीं, इस तरह के वीडियो अभी प्रोड्यूस नहीं करते, इस तरह सेवा वाले वीडियो प्रोड्यूस करके संगत को जवाब दे होंगे, बट मजबूरी इन्नी बन गई है। हले भी इन्हों भी टारगेट किया जाता है, सैक्सुअल असॉल्ट नहीं, इन्हों भी टारगेट किया जाता है। बंदा तो अपनी वाइफ को प्रोटेक्ट करने को कभी नहीं, हाथ नहीं चलते, पैर नहीं चलते। मेरे को जिन्हें मीडिया संस्थावां दे नंबर ने, मैं उन्होंने भी भेज रहा, हाथ जोड़ के बेनती ने किसी तरीके 100 सरकार के अहदेदारों तक यह पहुँचा दें। भी बेनती आए हैं कि वीडियो शेयर की नेरिया लिया दो, हाथ जोड़ के बेनती ने। क्यों बेनती कर रहे हैं? क्योंकि 9 साल की छोटी बच्ची नाल जबर जनाह होया, और बहुत सारे मीडिया संस्थावां अगे, चाहे वह इलैक्ट्रॉनिक मीडिया, चाहे वैब के उपर, चाहे वह मेन स्ट्रीम बड़े बड़े टीवी चैनल ने, चाहे वह बड़े बड़े अखबार ने, सब दे अगे हाथ जोड़ के बेनती कर लिया, किसी ने केस नहीं चक्या। संगत जी, ता ही तुहाडे अगे पंजाबी तोही, ता ही तुहाडे अगे हाथ जोड़ के बेनती कर रहे, शेयर की नेरिया लिया दो, नेरिया इन्नी लिया दो कि सीएम भगवंत मान सिंह तक ये वीडियो तुसी पहुँचाना है, क्योंकि चीफ मिनिस्टरशिप से भी उही बैठे ने, होम मिनिस्ट्री उन्होंने कोल ही है ना, जो पुलिस है वह जवाबदेह है सीधी होम मिनिस्टर नू। डीजीपी मिस्टर गौरव ने उन्हां कोल वीडियो शेयर कर करके तुसी पहचाना है, जिथे मर्जी वो वीडियो तुसी शेयर करदे, क्योंकि 9 साल के बच्चे नाल जबर जनाह होया, तुहाडे घरे भी छोटी छोटी बच्चियां ने, उन्हां दे चेहरे याद कर लियो और वीडियो शेयर करना ना भुल्यो। मेरे को जिन्हें मीडिया संस्थावां दे नंबर ने, मैं उन्होंने भी भेज रहा, हाथ जोड़ के बेनती ने किसी तरीके 100 सरकार के अहदेदारों तक यह पहुँचा दो, बहुत जरूरी है। 9 साल के बच्चे की जिंदगी का सवाल है, वह बाप सी लैवल का पेशेंट है, जिसे हाथ भी नहीं चलते, चमचा भी नहीं फट सकता, रोटी भी नहीं खा सकता। ये बेबस बाप सिर्फ गर्दन के थले लाश बनया पाया, इस बाप के बच्चे नाल जबर जनाह होया है ना। हुण थोड़ा फर्ज बनता ही बनता है कि वीडियो शेयर कर करके सीएम भगवंत सिंह मान को तुसी पहुँचाना है। असी किसी पार्टी तो बिलोंग नहीं करते, ना आम आदमी पार्टी, ना कांग्रेस, ना अकाली, है ना। बेनती सिर्फ इन्नी है कि किसी बच्चे को इंसाफ मिले, क्योंकि जो पुलिस के छोटे अहदेदार ने, इंस्पैक्टर लैवल के बंदे ने, उन्होंने बिल्कुल भी सेंसिटिव तरीके नाल केस हैंडल नहीं किया, ना सुनिया, बहुत ही पूरा पिंड पिछे हट गया। हालांकि हुण थोड़ा बहुत साथ दे रहा है, बट प्रैशर सरकार का, रिश्तेदारों का, कॉम्प्रोमाइज़ कर लो। 9 साल की बच्ची नाल ये बार बार किया गया इन्ना बड़ा दुष्कर्म, और लोग कहते कॉम्प्रोमाइज़ कर लो, क्या क्या नहीं होया। सारयां नूं अत्तवन के बेनती है वीर जी, भी मेरी बेटी 9 साल की सी, जदों मैनूं वीर जी होनी रीहैब सेंटर लेके गए चंडीगढ़ ते, ते मैं 2 महीने उन्हां कोल लास्ट मैं गया सीगा, 2019 लास्ट विच गया सीगा। लास्ट दे 2 महीने मैं उन्हां कोल, जनवरी विच मैं वापस आया, जदों मेरी बेटी ने मैनूं ये दुष्कर्मां की कहानी दसी, तां इह मेरे बड़े भरा ज्ञान सिंह, मेरे चार असीं 5 भरा आ, उहदे विचों ज्ञान सिंह आ जिहड़ा इह तीसरे नंबर वाला है, उसने मेरी बेटी नाल वो दुष्कर्म करे 2 महीने। क्या मैं गलत तो नहीं कह रहा? उहदे बच्चियां ने भी किया उहदे नाल दुष्कर्म, और पुलिस ने FIR चो नाम ही कढ़ता। उहदे दिन रात नूं उहनां दा बाप करदा सी, ते दिन विच उहनां दे बच्चे करदे सीगे, उहनां दी वाइफ नूं भी इह गल दा पता सीगा वी इह बच्ची नाल दुष्कर्म हो रहे आ। फिर उस बंदे ने इन्नी गिरी हुई हरकत कीती, उह इक बिच नाल भी फड़िया गया आ। फिर उह मैं जदों पुलिस रिपोर्ट करवाउण गया तां उत्थे मेरी कोई सुनवाई नहीं हुई। थानेदार साहब ने सारे पिंड वाले नूं यही गाइड किया आ भी इस बंदे नूं ना तो कोई बाहर कढ़वाओ, ये पुठियां रिपोर्टां लिखवांदा आ। एक मिनट रोक के बोलूंगा, पोस्को एक्ट दे विच मुकदमा दर्ज होया, FIR नंबर 33 है। इस FIR तो बाद 2 दिन बाद घर घुस गए गुंडे, 2 या 3 दिन बाद घर घुस गए, पुलिस नूं ये मिल नहीं रहे सी। आ जनानी नूं, आ जिंदा लाश नूं, इहदे सामने जनानी नूं उपर चढ़ चढ़ के कुट्टिया, बच्चियां दे कंध सिर सिर मारे ने, है ना। हुण इन्हां वीडियोज़ नूं शेयर करके भगवंत मान जी तक, है ना, होम मिनिस्टर, चीफ मिनिस्टर, DGP तक तुसी पहुँचाने ने। बड़े आदर सत्कार आम आदमी पार्टी के अहदेदारों नूं कह रहे हैं कि प्लीज़
ਆਪਾਂ ਕਿਤੇ ਪੋਲਿਟਿਕਸ ਨਹੀਂ ਕਰਨੀ, ਇਸ ਬੰਦੇ ਨੂੰ ਇਨਸਾਫ ਦੀ ਲੋੜ ਹੈ। 9 ਸਾਲ ਦੇ ਬੱਚੇ ਨਾਲ ਜਬਰ ਜਨਾਹ ਹੋਇਆ ਨਾ, ਸਾਡਾ ਸੇਵਾ ਦਾ ਕੰਮ ਹੈ, ਸਾਡੇ ਇਹ ਵੀਡੀਓ ਬਣਾਉਣੇ ਅਸੀਂ ਨਹੀਂ ਕਰਦੇ, ਅਸੀਂ ਤਾਂ ਸੰਗਤ ਨੂੰ ਇਹਦਾ ਘਰ ਬਣਾਇਆ ਗਿਆ ਸੀ, ਉੱਪਰ ਜਿਹੜਾ ਘਰ ਦੇਖ ਰਹੇ ਹੋ ਨਾ, 3.5 ਲੱਖ ਰੁਪਏ ਲਗਾ ਕੇ ਇਸ ਬੰਦੇ ਦਾ ਘਰ ਬਣਾਇਆ ਸੀਗਾ, ਇਹਦੇ ਕੋਲ ਘਰ ਨਹੀਂ ਸੀਗਾ। ਲੇਕਿਨ ਆਹ ਦਿਨ ਦੇਖਣ ਨੂੰ ਇਹ ਬੰਦੇ ਨਾਲ, ਬੰਦੇ ਦੀ ਬੱਚੀ ਨਾਲ, ਸਾਡੇ ਸਾਰੇ ਘਰ ਛੋਟੀ ਛੋਟੀ ਬੱਚੀਆਂ ਨੇ, ਹੈ ਨਾ, 9 ਸਾਲ ਦਾ ਬੱਚਾ ਕਿੰਨਾ ਕੁ ਹੁੰਦਾ ਤੁਸੀਂ ਆਪ ਸੋਚੋ। ਹੋ ਕਿੱਧਰ ਕੋਈ ਬਿਆਨ ਲੈਣ ਘਰੇ ਆਇਆ, ਬਿਆਨ ਲੈਣ ਵੀ ਘਰੇ ਨਹੀਂ ਆਇਆ, ਕੋਈ ਨਹੀਂ ਆਇਆ। ਬੰਦਾ ਇਹ ਇਲੈਕਟ੍ਰੋਨਿਕ ਵੀਲਚੇਅਰ ਧੱਕੇ ਖਾ, ਕਿੰਨੀ ਦੂਰ ਥਾਣਾ ਹੈ? ਇੱਥੇ ਤੇ 4 ਕਿਲੋਮੀਟਰ ਆਈ, 4 ਕਿਲੋਮੀਟਰ ਜਾਂਦਾ ਸੀ ਇਸ ਤੇ, ਛੋਟੀ ਬੱਚੀ 9 ਸਾਲ ਦੀ, ਤੇ ਇਹ ਥਾਣੇ ਜਾਂਦੇ ਸੀ। ਪੁਲਿਸ ਨੇ ਇੰਨੀ ਵੀ ਸੈਂਸਿਟੀਵਿਟੀ ਨਹੀਂ ਦਿਖਾਈ, ਘਰੇ ਬਿਆਨ ਲੈਣ ਆ ਜਾਣ ਜਾਂ ਦੇਣ ਆਣ। ਚਮਕੌਰ ਸਾਹਿਬ ਵੀ SSP ਦਫ਼ਤਰ ਪੇਸ਼ ਹੋਏ ਸੀਗੇ, ਹਾਂਜੀ, ਉੱਥੇ ਕਿਆ ਹੋਇਆ? ਉੱਥੇ ਵੀ ਉਹਨਾਂ ਨੇ ਕਿਹਾ ਵੀ ਤੁਹਾਡੇ ਘਰਾਂ ਬਿਆਨ ਹੋਣਗੇ, ਬਟ ਉਰੇ ਕੋਈ ਵੀ ਬਿਆਨ ਨਹੀਂ ਕੀਤੇ ਗਏ। ਮੇਰੀ ਬੇਟੀ ਨੂੰ ਅਤੇ ਮੇਰੀ ਵਾਈਫ ਨੂੰ ਲੈ ਕੇ ਗਏ ਉੱਥੇ, ਤੇ ਉੱਥੇ ਇਹਨਾਂ ਨੇ ਪੂਰਾ ਦਿਨ ਕਮਾਇਆ। ਇੱਧਰ ਮੇਰੇ ਲੈਟਰਿੰਗ ਬਾਥਰੂਮ ਸਭ ਕੁਛ ਬੈੱਡ 'ਤੇ ਹੋ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਕੋਈ ਵੀ ਐਕਸ਼ਨ ਨਹੀਂ ਲਿਆ। ਫਿਰ ਮੇਰੇ ਉਹਨਾਂ ਨੇ ਜਾ ਕੇ ਫਿਰ ਸਿੱਧਾ ਸਾਡਾ ਕੇਸ ਕਰਵਾਇਆ। ਉੱਥੇ ਵੀ ਸਾਨੂੰ ਕੋਈ ਹੈਲਪ ਨਹੀਂ ਹੈਗੀ, ਨਾ ਕੋਈ ਸਾਡਾ ਸਰਕਾਰੀ ਵਕੀਲ ਦਿੱਤਾ ਗਿਆ, ਨਾ ਸਾਨੂੰ ਕੁਛ ਉੱਥੇ ਪੁੱਛਿਆ ਗਿਆ ਉਹਨਾਂ ਨੇ ਵੀ ਕਿਹਾ ਹੋਇਆ ਤਾਂ ਤੁਹਾਡੇ ਨਾਲ, ਕਿਹਾ ਨਹੀਂ। ਸਿਰਫ ਮੇਰੀ ਬੇਟੀ ਦੇ ਹੀ ਬਿਆਨ ਹੋਏ ਆ, ਹਜੇ ਤੱਕ ਸਾਡੇ ਨਾਲ ਕੋਈ ਬਿਆਨ ਨਹੀਂ ਕੀਤਾ ਗਿਆ ਇਹਨਾਂ ਨੇ। ਕੋਈ ਕੇਸ ਦੇ ਵਿੱਚ ਕੋਈ ਅਣਗਹਿਲੀ ਕੀਤੀ ਗਈ ਹੈ? ਪੂਰੀ ਕੇਸ ਦੇ ਵਿੱਚ ਹੀ ਅਣਗਹਿਲੀ ਕੀਤੀ ਗਈ ਹੈ ਯਾਰ। ਛੋਟੀ ਬੱਚੀ ਨਾਲ ਜਬਰ ਜਨਾਹ ਹੋ ਰਿਹਾ ਹੈ। CM ਭਗਵੰਤ ਮਾਨ ਸਾਹਿਬ ਨੂੰ ਔਰ ਹੋਮ ਮਿਨਿਸਟਰੀ ਵੀ ਉਹਨਾਂ ਕੋਲ ਹੈ, ਪੁਲਿਸ ਜੋ ਹੁੰਦੀ ਹੈ ਪੋਲੀਟੀਕਲ ਕਲਾਸ ਨੂੰ ਜਵਾਬਦੇਹ ਹੁੰਦੀ ਹੈ। ਬੇਨਤੀ ਇਹ ਹੈ ਕਿ ਪਲੀਜ਼, 9 ਸਾਲ ਦੇ ਬੱਚੇ ਨਾਲ ਹੋ ਰਿਹਾ ਤਾਂ ਪਲੀਜ਼ ਇਹਨੂੰ ਫਾਸਟ ਟਰੈਕ ਕੋਰਟ 'ਚ ਪਾ ਦਿਉ। ਘੱਟੋ ਘੱਟ ਇੰਨਾ ਤੱਕ ਪੋਸਕੋ ਐਕਟ ਦਾ ਮੁਕੱਦਮਾ ਹੈ, ਫਾਸਟ ਟਰੈਕ ਦੇ ਵਿੱਚ ਤਾਂ ਪਾ ਸਕਦੇ ਨਾ ਆਪਾਂ, ਇੰਨਾ ਤਾਂ ਕਰ ਸਕਦੇ ਹਾਂ। ਬੇਨਤੀ ਹੈ ਪੰਜਾਬ ਸਰਕਾਰ ਨੂੰ, ਪਲੀਜ਼ ਹੈ ਨਾ, ਆਪਾਂ ਦੇਖੀਏ, ਕਿਸੇ ਦੀ ਜ਼ਿੰਦਗੀ ਦਾ ਸਵਾਲ ਆ, ਛੋਟੀ ਬੱਚੀ ਨੂੰ ਪ੍ਰੋਟੈਕਸ਼ਨ ਦੀ ਵੀ ਲੋੜ ਹੈ, ਹੈ ਨਾ। ਇਹ ਬੰਦੇ ਹੱਸਦੇ ਆ, ਸਾਡੇ ਵੀਰ ਜੀ ਇਹੀ ਹੱਥ ਬੰਨ ਕੇ ਮੈਨੂੰ ਹੱਸਿਆ ਜਾਂਦਾ, ਮੈਨੂੰ ਪੂਰੇ ਪਿੰਡ ਦੇ ਵਿੱਚ ਗੰਦਾ ਆਦਮੀ ਸਮਝਿਆ ਜਾਂਦਾ, ਇਸ ਲਾਚਾਰ ਬੰਦੇ ਦੇ ਉੱਪਰ। ਮੈਨੂੰ ਕਹਿੰਦੇ ਤੂੰ ਗੰਦਾ ਆਦਮੀ ਆ, ਵੀ ਤੂੰ ਆਪਣੀ ਬੇਟੀ ਨੂੰ ਇਸ ਤਰ੍ਹਾਂ ਕਰਕੇ ਤੂੰ ਪੈਸੇ ਕਮਾਉਣਾ ਚਾਹੁੰਦਾ, ਮੈਂ ਕੀ ਕਰਦਾ ਪੈਸਾ? ਮੇਰੇ ਮਕਾਨ ਸਾਰਾ ਕੁਛ ਵੀਰ ਜੀ ਨੇ ਬਣਾਇਆ, ਮੈਨੂੰ ਵੀਲ ਚੇਅਰ ਲੈ ਕੇ ਦਿੱਤੀ, ਮੇਰਾ ਰੀਹੈਬ ਤੱਕ ਕਰਵਾਇਆ, ਬਟ ਮੈਂ ਪੈਸੇ ਕੀ ਕਰਨੇ ਆ? ਮੇਰਾ ਖਰਚਾ ਪਾਣੀ, ਮੈਨੂੰ ਪੈਨਸ਼ਨ ਲੱਗੀ ਆ, 6,000 ਰੁਪਏ ਨਾਲ ਮੈਂ ਗੁਜ਼ਾਰਾ ਕਰਦਾ ਹਾਂ। ਮੈਂ ਨਹੀਂ ਗੱਡੀਆਂ ਕਰਕੇ ਜਾ ਸਕਦਾ ਉੱਥੇ ਕੋਰਟ ਦੇ ਵਿੱਚ, ਮੇਰੀਆਂ 6 ਤਰੀਕਾਂ ਪੈ ਗਈਆਂ, 6 ਤਰੀਕਾਂ ਦੇ ਵਿੱਚ ਮੈਂ ਸਿਰਫ 3 ਤਰੀਕਾਂ ਹੀ ਲਾਈਆਂ ਆ, ਉਸ ਤੋਂ ਇਲਾਵਾ ਮੈਂ ਨਹੀਂ ਲਾ ਸਕਦਾ। ਮੈਂ 2,000 ਰੁਪਈਆ ਕਿੱਥੋਂ ਗੱਡੀ ਵਾਲਿਆਂ ਨੂੰ ਦਊਂਗਾ? ਕੋਈ ਮੇਰੇ ਵੱਲ ਕੇਅਰ ਨਹੀਂ ਕਰ ਰਿਹਾ, ਕੁਛ ਨਹੀਂ ਮੈਨੂੰ ਦੇਖਿਆ ਜਾਂਦਾ। ਮੇਰੀ ਵਾਈਫ ਦੇ ਉੱਪਰ ਬਹਿ ਕੇ ਬੰਦਾ ਕੁੱਟ ਰਿਹਾ ਆ, ਉਹ ਕਹਿੰਦੇ ਕੁਛ ਨਹੀਂ ਹੈਗਾ, ਤੁਸੀਂ ਇਹ ਬੰਦਾ 3-4 ਦਿਨ ਚੱਕੇ ਹੀ ਨਹੀਂ ਗਿਆ FIR ਤੋਂ ਬਾਅਦ। ਉਹ ਫਿਰ ਸਾਡੇ ਘਰ ਦੇ ਵਿੱਚ ਘੁਸ ਕੇ ਸਾਨੂੰ ਕੁੱਟਮਾਰ ਕਰਕੇ ਸਾਨੂੰ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਆ ਵੀ ਤੁਸੀਂ ਮੇਰਾ ਕੇਸ ਵਾਪਸ ਲਓ, ਨਹੀਂ ਤਾਂ ਮੈਂ ਤੁਹਾਨੂੰ ਮਾਰ ਦੂੰਗਾ, ਤੁਹਾਨੂੰ ਛੱਡੂੰਗਾ ਨਹੀਂ। ਮੇਰਾ ਇੱਕ ਹੋਰ ਬ੍ਰਦਰ ਹੈ, ਉਹ ਮੈਨੂੰ ਕਹਿੰਦਾ ਵੀ ਜੋ ਤੁਹਾਡੇ ਘਰ ਦੇ ਵਿੱਚ ਬਣੂਗਾ ਉਹਨੂੰ ਮੈਂ ਗੋਲੀ ਤੱਕ ਮਾਰ ਦੂੰਗਾ। ਉਹਨਾਂ ਨੇ ਇੰਨਾ ਡਰਾਇਆ ਗਿਆ ਪਿੰਡ ਨੂੰ, ਮੇਰੇ ਨੂੰ ਕੋਈ ਵੀ ਮੇਰਾ ਸਾਥ ਨਹੀਂ ਦੇ ਰਿਹਾ ਹੈਗਾ, ਸਿਰਫ ਇਹ ਵੀਰ ਜੀ ਨਾਲ ਤੋਂ ਇਲਾਵਾ। ਇਹ ਵੀ ਵਿਚਾਰੇ ਬਹੁਤ ਸੇਵਾ ਕਰਦੇ ਆ, ਇਹਨਾਂ ਨੂੰ ਮੈਂ ਕਹਿ ਕੇ ਬੁਲਾਇਆ, ਬੜੀ ਮੁਸ਼ਕਲ ਨਾਲ ਮੈਂ ਆਪਣੀ ਵੀਡੀਓ ਸ਼ੇਅਰ ਕਰ ਰਿਹਾ ਹਾਂ। ਮੈਂ ਸਾਡਾ ਇਹ ਕੰਮ ਨਹੀਂ, ਇਸ ਤਰ੍ਹਾਂ ਦੇ ਵੀਡੀਓ ਅਸੀਂ ਪ੍ਰੋਡਿਊਸ ਨਹੀਂ ਕਰਦੇ, ਇਸ ਤਰ੍ਹਾਂ ਸੇਵਾ ਵਾਲੇ ਵੀਡੀਓ ਪ੍ਰੋਡਿਊਸ ਕਰਕੇ ਸੰਗਤ ਨੂੰ ਜਵਾਬ ਦੇ ਹੁੰਦੇ ਹਾਂ, ਬਟ ਮਜਬੂਰੀ ਇੰਨੀ ਬਣ ਗਈ ਹੈ, ਮਜਬੂਰੀ ਇੰਨੀ ਬਣ ਗਈ ਹੈ। ਹੁਣ ਪੰਜਾਬੀਓ, ਅਸੀਂ ਤਾਂ ਆਪਣਾ ਕੰਮ ਕਰ ਦਾਂਗੇ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀਆਂ ਨੇ, ਵੀਡੀਓਜ਼ ਨੂੰ ਸ਼ੇਅਰ ਕਰਕੇ ਹਨੇਰੀਆਂ ਲਿਆ ਦਿਓ, ਹਨੇਰੀਆਂ ਇੰਨੀ ਕੁ ਲਿਆ ਦਿਓ ਕਿ ਪੰਜਾਬ ਸਰਕਾਰ ਦੇ ਟੌਪ ਦੇ ਅਹੁਦੇਦਾਰਾਂ ਕੋਲ, DGP ਮਿਸਟਰ ਗੌਰਵ ਜਾਂ CM ਭਗਵੰਤ ਮਾਨ ਸਾਹਿਬ ਨੇ, ਉਹਨਾਂ ਤੱਕ ਇਹ ਚੀਜ਼ਾਂ ਜ਼ਰੂਰ ਪਹੁੰਚਣ ਤਾਂ ਕਿ ਐਪਰੋਪ੍ਰੀਏਟ ਐਕਸ਼ਨ ਲਿਆ ਜਾ ਸਕੇ, ਜੁਡੀਸ਼ਰੀ ਦੇ ਵਿੱਚ ਫਾਸਟ ਟਰੈਕ ਕੋਰਟ ਦੇ ਵਿੱਚ ਪਾ ਕੇ ਇਹ ਮੁਕੱਦਮਾ ਸਿਰੇ ਚਾੜਿਆ ਜਾ ਸਕੇ। ਇੰਨੀ ਕੁ ਬੇਨਤੀਆਂ ਨੇ, ਹੋਰ ਕਿਹਾ ਬੱਚੇ ਨੂੰ ਕੋਈ ਕੰਪਨਸੇਸ਼ਨ ਮਿਲ ਜਾਵੇ ਘੱਟੋ ਘੱਟ, ਹੈ ਨਾ, ਇੱਥੇ ਪ੍ਰੋਟੈਕਸ਼ਨ ਮਿਲੇ, ਹੈ ਨਾ, ਕਾਫੀ ਜ਼ਿਆਦਾ ਦਬਾਅ ਹੈ, ਸਮਾਜਿਕ ਦਬਾਅ ਬਣੇ, ਇਹੀ ਬੇਨਤੀਆਂ ਨੇ ਬੱਚੇ ਨਾਲ ਲਗਾਤਾਰ ਇਹ ਹੱਸ ਰਹੇ ਨੇ। ਬਾਕੀ ਮੇਰੀ ਬੇਨਤੀ ਇਹ ਵੀ ਹੈ, ਮੇਰੇ ਬੱਚੇ ਆ ਜਿਹੜੇ ਛੋਟੇ ਆ, ਤੁਹਾਡੇ ਘਰੇ ਰਾਤ ਨੂੰ ਗੇੜੇ ਵੀ ਮਾਰਦੇ ਸੀ ਲੋਕ? ਹਾਂਜੀ, ਗੇੜੇ ਵੀ ਮਾਰਦੇ ਸੀ ਜੀ। ਹਲੇ ਵੀ ਇਹਨਾਂ ਨੂੰ ਵੀ ਟਾਰਗੇਟ ਕੀਤਾ ਜਾਂਦਾ ਸੈਕਸੁਅਲ ਅਸੌਲਟ ਲਈ, ਸੈਕਸੁਅਲ ਅਸੌਲਟ ਲਈ ਇਹਨਾਂ ਨੂੰ ਵੀ ਟਾਰਗੇਟ ਕੀਤਾ ਜਾਂਦਾ, ਲੋਕ ਗੇੜੇ ਮਾਰਦੇ ਆ, ਸ਼ਰਾਬ ਪੀ ਕੇ ਸ਼ਰੇਆਮ ਨੰਗੇ ਹੋ ਕੇ ਆਉਂਦੇ ਆ ਵੀਰ ਜੀ, ਕੱਪੜੇ ਤਾਰ ਕੇ ਆਉਂਦੇ ਆ ਵੀਰ ਜੀ, ਬਿਲਕੁਲ ਨੰਗੇ ਹੋ ਕੇ ਆਉਂਦੇ ਆ ਵੀਰ ਜੀ, ਬਿਲਕੁਲ। ਇਹ ਬੰਦਾ ਤਾਂ ਆਪਣੀ ਵਾਈਫ ਨੂੰ ਪ੍ਰੋਟੈਕਟ ਕਰਨ ਜੋਗਾ ਵੀ ਨਹੀਂ ਹੈ, ਹੱਥ ਨਹੀਂ ਚੱਲਦੇ, ਪੈਰ ਨਹੀਂ ਚੱਲਦੇ, ਕਿੱਥੋਂ ਕਰੇ? ਸੋ ਪਲੀਜ਼ ਬੇਨਤੀਆਂ ਇਹਨੇ, ਵੀਡੀਓਜ਼ ਨੂੰ ਸ਼ੇਅਰ ਕਰੋ, ਅੱਗੇ ਪਹੁੰਚਾਓ। ਮੈਂ ਮੀਡੀਆ ਸੰਸਥਾਵਾਂ ਨੂੰ ਵੀ ਇਹ ਵੀਡੀਓ ਭੇਜਣਾ, ਪਲੀਜ਼ ਜੇ ਹੋ ਸਕੇ ਚਲਾਓ ਆਪਣੇ ਚੈਨਲ 'ਤੇ। ਬੇਨਤੀਆਂ ਨੇ ਪ੍ਰਿੰਟ ਮੀਡੀਆ 'ਚ ਭੇਜਣਾ, ਇਲੈਕਟ੍ਰੋਨਿਕ ਮੀਡੀਆ ਹਾਊਸ, ਵੈਬ ਮੀਡੀਆ ਹਾਊਸ, ਸਾਰਿਆਂ ਨੂੰ ਭੇਜ ਰਹੇ ਹਾਂ। ਬਾਕੀ ਤੁਸੀਂ ਵੀ ਸ਼ੇਅਰ ਕਰਨੇ ਲਗਾਤਾਰ ਉੱਪਰ ਤੱਕ ਪਹੁੰਚਾਓ ਪਲੀਜ਼, ਇਹੀ ਹੱਥ ਜੋੜ ਕੇ ਬੇਨਤੀਆਂ ਨੇ। ਬਾਕੀ ਮੇਰੀ ਬੇਟੀ ਨੂੰ ਉੱਥੇ ਸਕੂਲ ਵਿੱਚ ਵੀ ਬੱਚੇ ਤੰਗ ਕਰਦੇ ਆ, ਗੰਦੀ ਬੱਚੀ ਕਹਿ ਕੇ ਬੁਲਾਉਂਦੇ ਆ ਜੀ, ਔਰ ਉਸ ਤੋਂ ਬਾਅਦ ਮੈਨੂੰ ਕਿਹਾ ਜਾਂਦਾ ਹੈ ਵੀ ਇਹ ਅਮਲੀ ਆ, ਸ਼ਰਾਬੀ ਹੈ, ਕਬਾਬੀ ਹੈ, ਇਸ ਕਰਕੇ ਮੈਨੂੰ ਵੀ ਬਹੁਤ ਹੀ ਜ਼ਿਆਦਾ ਬਦਨਾਮ ਕੀਤਾ।
मेरे हाथ पैर नहीं चलते, मेनू पेंशन मिलती है, मेरा गुजारा बड़े आराम नाल चलता है, मैं होर कुछ नहीं चाहता, मैं अपनी बच्ची दे इंसाफ चाहता है। साइकोलॉजिकल प्रेशर, सोशल प्रेशर लगातार बनाया जा रहा है। सो हाथ जोड़ के बेनती ने ऊपर तक वीडियो पहुँचा दो।